है तो बहुत बहुत स्वागत है तुहाडा मॉडिफाइड क्लब ਦੇ ਵਿੱਚ। ਤੁਸੀਂ ਵੇਖ ਰਹੇ ਹੋ ਮੋਡੀਫਾਈਡ ਕਲੱਬ ਦੀ ਇੱਕ ਨਵੀਂ ਵੀਡੀਓ ਜੋ ਕਿ ਆ ਰਹਿਣ ਵਾਲੀ ਆ ਫੇਰ ਟਰੈਕਟਰ ਦੁਬਾਰਾ, ਜੋ ਕਿ ਟਰੈਕਟਰ ਮੇਰੇ ਭਰਾ ਦਾ। ਤੇ ਵੀਰੇ ਟਰੈਕਟਰ ਕਿਹੜਾ ਮਾਡਲ ਹੈ? ਇਹ ਬਈ 2000 ਮਾਡਲ 2000 ਮਾਡਲ ਹੈ। ਤੇ ਕੀ ਪੂਰਾ ਸਭ ਕਿਹੜਾ ਹੈਗਾ ਮਾਡਲ ਪੂਰਾ? ਬੜਾ ਟਰੈਕਟਰ ਦਾ ਨਾਮ ਦੀ ਆਪਾਂ ਗੱਲ ਕਰੀਏ ਮੈਸੀ 241 ਤੇ ਆਪਾਂ ਪੀਟਰਬੈਲਟ ਬਸ ਸ਼ੌਂਕ ਤੇ ਲਿਖਾਇਆ। ਹਾਂਜੀ ਹਾਂਜੀ ਠੀਕ ਹੈ। ਤੇ ਮੈਸੀ ਟਰੈਕਟਰ ਹੈਗਾ ਤੇ ਤੁਹਾਡੇ ਸਾਹਮਣੇ ਸਾਰੀ ਵੀਡੀਓ ਫੁੱਲ ਡਿਟੇਲ ਦੇ ਵਿੱਚ ਚੱਲਣ ਵਾਲੀ ਹੈ। ਤੇ ਵੀਰੇ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ? ਅਸੀਂ ਆ ਪੂਜਾ ਗੜ ਸ਼ੰਕਰ ਦੇ ਠੀਕ ਹੈ। ਤੇ ਪਿੰਡ ਜੀਤਪੁਰ ਪਿੰਡ ਤੋਂ ਭਰਾ ਮੇਰਾ ਬਿਲੋਂਗ ਕਰਦਾ ਹੈ ਤੇ ਇਹ ਪੈਂਦਾ ਗੜਸ਼ੰਕਰ ਦੇ ਕੋਲ ਹੈ ਨਾ। ਤੇ ਵੀਰ ਦਾ ਟਰੈਕਟਰ ਬਹੁਤ ਜ਼ਿਆਦਾ ਸੋਹਣਾ ਤਿਆਰ ਕੀਤਾ ਹੈ। 6 ਬੂਫਰ ਲੱਗੇ ਨੇ, ਪਾਇਨੀਅਰ ਡਬਲ ਕੋਇਲ। ਉਸ ਤੋਂ ਇਲਾਵਾ ਗੱਲ ਕਰਾਂ ਤੇ ਛੋਟੇ ਛੋਟੇ ਮੋਡ ਬਹੁਤ ਸਾਰੇ ਕੀਤੇ ਹੋਏ ਨੇ। ਤੇ ਟਰੈਕਟਰ ਵੱਲ ਚੱਲਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਇੰਸਟਾਗ੍ਰਾਮ ਆਈਡੀ ਨੂੰ ਜਾ ਕੇ ਕਰ ਸਕਦੇ ਹੋ ਫੋਲੋ, ਕਿਉਂਕਿ ਟਰੈਕਟਰ ਜਿਹੜਾ ਸਾਊਂਡ ਸਿਸਟਮ ਦੀ ਆਵਾਜ਼ ਸੁਣਾਣੀ ਆਪਾਂ ਪੰਜਾਬੀ ਗਾਣਿਆਂ ਉਹ ਤੁਹਾਨੂੰ ਸੁਣਨ ਨੂੰ ਮਿਲੇਗਾ ਸਾਡੇ ਇੰਸਟਾਗ੍ਰਾਮ ਆਈਡੀ ਤੇ modified_club 2020 ਤੇ ਚੱਲਦੇ ਆਪਾਂ ਟਰੈਕਟਰ ਵੱਲ ਨੂੰ। ਤੇ ਭਰਾ ਦੇ ਨਾਲ ਦੋ ਵੀਰ ਹੋਰ ਨੇ। ਵੀਰੇ ਆਪਣਾ ਨਾਮ ਕੀ ਆ? ਮੇਰਾ ਨਾਮ ਹੈ ਜੀ ਲਾਡੀ। ਵੀਰੇ ਆਪਣਾ ਇੰਦਰ। ਕੀ ਭਾਈ? ਇੰਦਰ ਤੇ ਮਤਲਬ ਆਪਣੀ ਟੀਮ ਪੂਰੀ ਨੇ ਮਿਲ ਕੇ ਟਰੈਕਟਰ ਤੇ ਰੀਜ ਲਾਈ ਆ ਹਨਾ। ਤੇ ਪੂਰੀ ਟੀਮ ਆ ਭਾਈ, ਉਹਨਾਂ ਨੇ ਮਿਲ ਕੇ ਟਰੈਕਟਰ ਸਾਰਾ ਤਿਆਰ ਕੀਤਾ ਹੈ। ਮੈਂ ਸੁਣਿਆ ਭਾਈ ਉਹਨਾਂ ਨੇ ਵਾਧੂ ਗਾਹ ਵੀ ਪਾਇਆ ਹੈਗਾ ਜਦੋਂ ਹੁਣੇ ਪਿੱਛੇ ਗਏ ਸੀ। ਇਹ ਟਰੈਕਟਰ ਮਸ਼ਹੂਰ ਵਾਧੂ ਹੋਇਆ ਉੱਤੇ। ਤੇ ਚੱਲਦੇ ਆਪਾਂ ਟਰੈਕਟਰ ਵੱਲ ਨੂੰ, ਨਾਲ ਟਰੈਕਟਰ ਦਿਖਾਉਂਦੇ। ਸਭ ਤੋਂ ਪਹਿਲਾਂ ਆਪਾਂ ਫਰੰਟ ਸਾਈਡ ਤੋਂ ਗੱਲ ਚਾਲੂ ਕਰਾਂਗੇ। ਸਭ ਤੋਂ ਪਹਿਲਾਂ ਭਾਈ ਨੇ, ਮੈਂ ਵੇਖਦਾ ਪਿਆ ਭਾਈ ਨੇ ਕਿਸਾਨੀ ਅੰਦੋਲਨ ਝੰਡਾ ਲਾ ਰੱਖਿਆ। ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਇਹਨਾਂ ਦੀ ਪੂਰੀ ਦੀ ਪੂਰੀ। ਜਿਹੜਾ ਵੀ ਵੀਡੀਓ ਵੇਖਦਾ ਹੈ ਤੇ ਪਲੀਜ਼ ਆ ਕਮੈਂਟ 'ਚ ਵਿੱਚ ਕਿਸਾਨਾਂ ਬਾਰੇ ਸਪੋਰਟ ਕਰੋ। ਤੇ ਉਸ ਤੋਂ ਬਾਅਦ ਅੱਗੇ ਆਪਾਂ ਦੇਖਦੇ ਕਿ ਯਾਰ ਸਭ ਤੋਂ ਪਹਿਲਾਂ ਭਾਈ ਨੇ ਬੰਪਰ ਸਟੈਂਡ ਕਰਾਇਆ ਹੈ ਨਾ ਭਾਈ, ਵੱਡਾ ਕਰਾਇਆ। ਇਹਦਾ ਬੰਪਰ ਪਿੱਛੇ ਨੂੰ ਆਉਂਦਾ ਸੀ। ਹਾਂਜੀ ਹਾਂਜੀ ਥੱਲੇ ਆਉਂਦਾ ਸੀ ਹੈ ਨਾ। ਤੇ ਆਪਾਂ ਵੱਡਾ ਕਰਾਇਆ। ਤੇ ਭਰਾਵਾ ਕਿੰਨੇ ਟਨ ਦੇ ਮਤਲਬ ਕਿੰਨੇ ਕੁ weight ਦਾ ਹੈਗਾ? 1 ਕੁਇੰਟਲ ਦਾ 1 ਕੁਇੰਟਲ ਦਾ। 1 ਕੁਇੰਟਲ ਦਾ ਵੀਰ ਨੇ ਕਰਾਇਆ। ਤੇ ਉੱਤੇ ਕੋਈ ਪੇਂਟ ਵੀ ਆਪਾਂ ਕਰਾਇਆ? ਨਾਰਮਲ ਪੇਂਟ ਹੈ, ਟੂਕੇ ਨਹੀਂ? ਹਾਂਜੀ ਨਾਰਮਲ ਆ। ਤੇ ਉਸ ਤੋਂ ਬਾਅਦ ਆਪਾਂ ਵੇਖਦੇ ਪਏ ਫਰੰਟ ਤੇ ਭਰਾਵੇਂ ਨੇ HID ਲਗਵਾਈ ਹੈ, ਜਿਹੜੇ ਉਹਦੇ ਉੱਤੇ ਕੈਪ ਕਵਰ ਪੈਂਦੇ ਨੇ ਤੇ ਰੋਸ਼ਨੀ ਫੁੱਲ ਗਾਹ ਪੈਂਦਾ ਅੱਗੇ। ਹਾਂਜੀ ਹਾਂਜੀ ਫੁੱਲ ਕਿੰਨੇ ਰੁਪਏ ਦਾ ਆਪਣੇ ਨੂੰ ਕਾਸਟ ਬੈਠੀ ਹੈ? ਇਹ ਆਪਾਂ ਨੂੰ ਪਈਆਂ 2600 ਰੁਪਏ ਵਿਦ HID। ਹਾਂਜੀ ਸਾਰਾ ਕੁਝ। ਤੇ ਬੰਪਰ ਦੀ ਆਪਾਂ ਗੱਲ ਕਰੀਏ ਥੱਲੋਂ ਦੀ ਸਟੈਂਡ ਕਰਾ ਕੇ ਜਦੋਂ ਉੱਤੇ ਨੂੰ ਕੀਤਾ ਆਪਾਂ, ਤੇ ਕਿੰਨੇ ਰੁਪਏ ਦੀ ਕਾਸਟ ਬੈਠੀ? ਇਹਦਾ ਬਣ ਗਿਆ 9500 ਰੁਪਏ ਬਸ। ਹਾਂਜੀ 9500 ਰੁਪਏ ਦੇ ਵਿੱਚ ਭਰਾ ਨੇ ਬੰਪਰ ਨੂੰ ਅਪ ਕਰਾਇਆ ਹੈਗਾ। ਉਸ ਤੋਂ ਬਾਅਦ 2500 ਰੁਪਏ 'ਚ ਭਾਈ ਨੇ HID ਲਾਈਟਾਂ ਪਵਾਈਆਂ। ਉਸ ਤੋਂ ਬਾਅਦ ਭਰਾ ਨੇ ਹੀਰਾ ਆਪਣੀ ਬੈਚਿੰਗ ਦਿੱਤੀ ਹੈ। ਤੇ ਵੀਰੇ ਬੈਚਿੰਗ ਭਰਾ ਨੇ ਜਿਹੜੀ ਦਿੱਤੀ ਹੈ, ਲਾਈਟ ਜਲਦੀ ਪਈ ਹੈ ਵਿੱਚ, ਰਾਤ ਨੂੰ ਨਾ ਮਜ਼ਾ ਹੀ ਆ ਜਾਂਦਾ ਹੋਣਾ ਲੁੱਕ ਦਾ ਹੈ ਨਾ। ਤੇ ਭਰਾ ਨੇ ਥੱਲੇ 5 ਮੈਗਾਸੋਨਿਕ ਰੂਟਸ ਲਗਾ ਰੱਖੇ। ਆਪਾਂ ਅਗਰ ਗੱਲ ਕਰੀਏ ਤੇ 2 ਪੇਅਰ ਤੇ 1 ਸਿੰਗਲ ਤੇ 5 ਪੀਸ ਭਾਈ ਨੇ ਲਗਾਏ ਨੇ। ਬਹੁਤ ਹੀ ਸੋਹਣਾ, ਬਹੁਤ ਹੀ ਅੱਛੀ ਜਗ੍ਹਾ ਤੇ ਭਰਾ ਨੇ ਮੇਰੇ ਪਲੇਸਮੈਂਟ ਕੀਤੀ ਹੈਗੀ ਹੈ। ਉਸ ਤੋਂ ਬਾਅਦ ਹਲਕਾ ਜਾਏਗਾ ਬੈਕ ਸਾਈਡ ਨੂੰ ਥੋੜਾ ਜਿਹਾ ਮੈਂ ਆਉਂਦਾ ਤੇ ਜਿਹੜਾ ਮੈਸੀ ਟਰੈਕਟਰ ਦੀ ਲੁੱਕ ਹੈ ਫਰੰਟ ਸਾਈਡ ਤੋਂ, ਉਹਦੇ ਵਿੱਚ ਭਰਾ ਨੇ ਮਿਲਟਰੀ ਟੇਪ ਕਰਾ ਕੇ ਜੇ ਜੈਨੂਇਨ ਲਾਈਟਾਂ ਉਹਦੇ ਵਿੱਚ ਰਿੰਗ ਲਾਈਟ ਵਾਲੇ ਪ੍ਰੋਜੈਕਟਰ ਫਿੱਟ ਕਰਾਏ ਨੇ ਹਨਾ। ਹਾਂਜੀ ਹਾਂਜੀ ਤੇ ਵੀਰੇ ਇੱਕ ਵਾਰ ਔਨ ਕਰਕੇ ਦਿਖਾਈਏ, ਇੱਕ ਵਾਰ ਔਨ ਕਰਕੇ ਇਹ ਵੀ ਦਿਖਾਉਂਦਾ। ਤੇ ਇਹਦੀ ਕੋਸਟਿੰਗ ਵੀ ਪੁੱਛਾਂਗੇ ਭਰਾ ਮੇਰੇ ਤੋਂ ਕਿੰਨੀ ਕਾਸਟ ਬੈਠੀ ਇਹਦੀ। ਤੇ ਤੁਸੀਂ ਦੇਖ ਸਕਦੇ ਹੋ ਲਾਈਟਾਂ ਔਨ ਹੋ ਚੁੱਕੀਆਂ, ਕਲਰ ਇੱਕ 'ਚ ਬਲੂ ਇੱਕ 'ਚ ਰੈਡ ਮਿਕਸਅਪ ਆ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਪਿਆ। ਤੇ ਵੀਰ ਨੇ ਤੇ ਜੈਗੁਆਰ ਟਾਈਪ ਲੋਗੋ ਦੀ ਮੈਚਿੰਗ ਵੀ ਕੀਤੀ ਆ। ਤੇ ਭਰਾ ਮੇਰੇ ਨੇ ਸਾਰਾ ਉੱਤੋਂ ਦੀ ਟਰੈਕਟਰ ਰੈਪ ਕੀਤਾ ਹੈ ਬਲੈਕ ਕਲਰ ਦੇ ਵਿੱਚ ਨਾ। ਸਲੈਂਸਰ ਮੈਨੂੰ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ। ਤੇ ਵੀਰੇ ਇੱਕ ਚੀਜ਼ ਪੁੱਛਾਂਗੇ, ਜਿਹੜੇ ਮੇਨ ਲਾਈਟਾਂ ਦੇ ਵਿੱਚ ਆਪਣੇ ਪ੍ਰੋਜੈਕਟਰ ਫਿੱਟ ਕਰਾਏ ਨੇ, ਕਿੰਨੀ ਕੁ ਕਾਸਟ ਬੈਠੀ ਸੀ? ਇਹਦਾ ਭਾਈ 1500 ਰੁਪਏ ਬਸ 1500 ਰੁਪਏ ਦੋਨੋਂ ਲਾਈਟਾਂ ਦਾ ਹੋ ਗਿਆ ਕੰਮ। ਤੇ ਇਹ ਚੀਜ਼ ਹੋਇਆ। ਉਸ ਤੋਂ ਬਾਅਦ ਹੁਣ ਆਪਾਂ ਵੇਖਦੇ ਹਾਂ ਟਰੈਕਟਰ ਦੇ ਮੇਨ ਜਿਹੜਾ ਸਲੈਂਸਰ ਹੈ, ਦੇਖ ਸਕਦੇ ਹੋ ਤੁਸੀਂ ਫਰੰਟ ਤੇ ਕ੍ਰੋਮ, ਬੈਕ ਕੋ ਬਲੈਕ। ਤੇ ਵੀਰੇ ਕਿੱਥੋਂ ਦੀ ਮੰਗਵਾਇਆ ਆਪਾਂ? ਇਹ ਭਾਈ ਆਪਣਾ ਗਿਲਕਾਰ ਆਡੀਓ ਵਾਲੇ ਤੋਂ ਹੀ ਲਿੱਤਾ ਉਹਨੇ ਹੀ ਕੀਤਾ ਭਾਜੀ। ਤੇ ਇੱਕ ਚੀਜ਼ ਮੈਂ ਦਿਖਾਵਾਂਗਾ, ਇੱਕ ਵਾਰ ਭਰਾ ਨੂੰ ਬੋਲਾਂਗਾ ਗਗਨਵੀਰ ਨੂੰ ਕਿ ਆ ਕੇ ਤੁਹਾਨੂੰ ਦਿਖਾਏਗਾ। ਇੱਕ ਪਾਸੋਂ ਸਲੈਂਸਰ ਅੰਦਰ ਵੇਖ ਸਕਦੇ ਹੋ ਬਲੈਕ ਹੋ ਰੱਖਿਆ ਤੇ ਇੱਕ ਪਾਸੋਂ ਸਿਲਵਰ। ਮਤਲਬ ਵਰਕਿੰਗ ਦੋਨੋਂ ਹੁੰਦੇ ਜਾਂ ਇੱਕ ਹੁੰਦਾ? ਇੱਕ ਹੋ ਰਿਹਾ ਜੀ, ਇੱਕ ਹੋ ਰਿਹਾ ਹਲੇ। ਇੱਕ ਆਪਾਂ ਬੰਦ ਕੀਤਾ ਹੈ, ਹੁੰਦਾ ਉਹ ਵੀ ਹੁੰਦਾ ਬੰਦ ਕੀਤਾ ਹੋਇਆ ਬੰਦ ਕੀਤਾ। ਤੇ ਇਹਦੇ ਨਾਲ ਕੋਈ ਟਰੈਕਟਰ ਨੂੰ ਦੱਬ ਪੈਂਦੀ ਜਾਂ ਕੁਝ ਪੈਂਦਾ ਜਾਂ ਬਿਲਕੁਲ ਸਹੀ ਚੱਲ ਰਿਹਾ ਜੀ? ਬਿਲਕੁਲ ਸਹੀ ਚੱਲ ਰਿਹਾ। ਤੇ ਇਹ ਇੱਕ ਵਾਰ ਟਰੈਕਟਰ ਤੁਹਾਨੂੰ ਔਨ ਕਰਕੇ ਵੀ ਦਿਖਾਵਾਂਗੇ ਕਿੱਦਾਂ ਦੀ ਇਹਦੀ ਆਵਾਜ਼, ਇਹਦੇ ਨਾਲ ਕੁਝ ਆਵਾਜ਼ ਦਾ ਫਰਕ ਪਿਆ? ਹਾਂਜੀ ਹਾਂਜੀ ਆਵਾਜ਼ ਦਾ ਵੀ ਫਰਕ ਪਿਆ, ਘਟ ਗਈ ਹੈ। ਤੇ ਇੱਕ ਵਾਰ ਤੁਹਾਨੂੰ ਦਿਖਾਉਂਦੇ ਹੈਗੇ ਆ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹੈਗੇ ਟਾਇਰਾਂ ਵੱਲ ਨੂੰ। ਜਿੱਦਾਂ ਕਿ ਟਾਇਰ ਇਹ ਪਾਏ ਆ ਮਿਨੀ ਮੌਨਸਟਰ ਟਾਇਰ, ਤੁਸੀਂ ਵੇਖ ਸਕਦੇ ਹੈਗੇ ਹੋ। ਤੇ ਗੁੱਡੀ ਇਹਨਾਂ ਦੀ ਬੋਲੀ ਜ਼ਬਰਦਸਤ ਗੁੱਡੀ ਆਂਦੀ ਹੈਗੀ ਹੈ। ਗਾਇਸ ਜਿਹੜਾ ਟਾਇਰਾਂ ਵੱਲ ਨੂੰ ਚੱਲਿਆ, ਟਾਇਰਾਂ ਵੱਲ ਦਾ ਜਿਹੜਾ ਸਾਈਜ਼ ਲਿਖਿਆ ਗਿਆ 460 15.5 ਦਾ ਟਾਇਰ ਹੈਗਾ। ਤੇ ਤੁਸੀਂ ਵੇਖ ਸਕਦੇ ਹੈਗੇ ਹੋ ਇਹਦੇ ਵਿੱਚ ਜਿਹੜਾ ਰਿਮ ਆਉਂਦਾ ਹੈਗਾ ਉਹ 15 ਇੰਚੀ ਦੇ ਵਿੱਚ ਤਿਆਰ ਹੁੰਦਾ ਹੈ। ਤੇ ਇਹਦੇ ਵੀ ਰਿਮ ਨਾਲ ਜ਼ਿਆਦਾ, ਜਿਵੇਂ 2 ਫੁੱਟ 'ਚ ਤੁਹਾਨੂੰ ਜ਼ਿਆਦਾ ਚੌੜਾ ਰਿਮ ਤਿਆਰ ਕਰਨਾ ਪੈਂਦਾ, ਇਹਦੇ ਵਿੱਚ ਜ਼ਿਆਦਾ ਚੌੜਾ ਰਿਮ ਤਿਆਰ ਨਹੀਂ ਕਰਨਾ ਪੈਂਦਾ। ਤੇ ਇਹਦੇ ਵਿੱਚ ਇੱਕ ਚੀਜ਼ ਤੁਹਾਨੂੰ ਦਿਖਾ ਦਈਏ, ਸਪੇਸਰ ਨਾਲ ਫਿੱਟ ਹੋਏ ਨੇ, ਤੁਸੀਂ ਵੇਖ ਸਕਦੇ ਹੈਗੇ ਸਪੇਸਰ ਲੱਗੇ ਨੇ। ਤੇ ਭਰਾ ਨੂੰ ਪੁੱਛਦੇ ਆ ਕਿੰਨੇ ਰੁਪਏ ਦੇ ਆਪਣੇ ਨੂੰ ਬੈਠੇ? ਭਾਜੀ ਇਹ ਆਪ ਤੋਂ 5 ਸਾਲ ਪਹਿਲਾਂ ਪਵਾਏ ਸੀ। 5 ਸਾਲ ਹੋ ਚੁੱਕੇ ਨੇ। ਤੇ ਕੰਡੀਸ਼ਨ ਗਾਇਸ ਤੁਹਾਡੇ ਸਾਹਮਣੇ, ਸਭ ਤੋਂ ਪਹਿਲਾਂ ਤੇ ਕੰਡੀਸ਼ਨ ਹੀ ਦੁਬਾਰਾ ਦਿਖਾ ਦਾਂ ਤੁਹਾਨੂੰ, ਦੇਖ ਸਕਦੇ ਹੋ ਹੱਲੇ ਵੀ ਗੁੱਡੀ ਕਿੰਨੀ ਜ਼ਿਆਦਾ ਪਈ ਹੈ। ਤੇ ਆਪਾਂ ਇਹਨੂੰ ਉਤਾਰ ਦਿੰਦੇ ਆ, ਇਦਾਂ ਹੀ ਚੱਲਦੇ ਰਹਿੰਦੇ? ਉਤਾਰ ਦਿੰਦੇ, ਖੇਤੀ ਦੇ ਕੰਮ ਨੂੰ ਉਤਾਰ ਦਿੰਦੇ। ਅੱਛਾ, ਖੇਤੀ ਦੇ ਕੰਮ ਨੂੰ ਉਤਾਰ ਦਿੰਦੇ ਆ। ਤੇ ਕਿੰਨੇ ਰੁਪਏ ਦੇ 5 ਸਾਲ ਪਹਿਲੇ ਬੈਠੇ ਸੀ? 38000 ਦੇ ਪਏ ਸੀ।
38000 ਦੇ 5 ਸਾਲ ਪਹਿਲਾਂ। ਹਾਂਜੀ ਤੇ ਗਾਇਜ਼ 5 ਸਾਲ ਪਹਿਲਾਂ ਭਰਾ ਮੇਰੇ ਨੂੰ 38000 ਰੁਪਏ ਦੀ ਇਹਦੀ ਕਾਸਟ ਬੈਠੀ ਸੀਗੀ। ਬਹੁਤ ਸੋਹਣੀ ਚੀਜ਼ ਲੱਗੀ, ਨਾ ਓਵਰ ਦਿਖਦੇ ਨਾ ਗੱਲ ਕਰਾਂ ਜਾਂ ਭੈੜੇ, ਇੰਨੇ ਸੋਹਣੀ ਫਿਟਮੈਂਟ ਦੇ ਨਾਲ ਬਹੁਤ ਅੱਛੀ ਚੀਜ਼ ਲੱਗੀ। ਉਸ ਤੋਂ ਬਾਅਦ ਚੱਲਦਾ ਥੋੜਾ ਜਿਹਾ ਅੱਗੇ ਦੀ ਤਰਫ, ਤੇ ਇੱਥੇ ਭਰਾ ਮੇਰੇ ਨੇ ਪੁਲਿਸ ਲਾਈਟ ਫਿੱਟ ਕੀਤੀ ਹੋਈ ਹੈ। ਤੇ ਇੱਕ ਚੀਜ਼ ਮੈਨੂੰ ਹੋਰ ਲੱਗ ਰਹੀ ਹੈ, ਇਹਦੇ ਵਿੱਚ ਤੁਸੀਂ ਇਹਨੂੰ ਬਲੈਕ ਕੀਤਾ, ਹਾਂਜੀ ਪੇਪਰ ਲਗਾਇਆ, ਤੇ ਇਹ ਚੀਜ਼ ਅੱਛੀ ਲੱਗ ਰਹੀ ਹੈ ਕਿ ਇਹਦੇ ਵਾਈਟਿਸ਼ ਲੁੱਕ ਨੂੰ ਖਤਮ ਕਰਕੇ ਥੋੜਾ ਜਿਹਾ ਬਲੈਕ ਟੋਨ ਉਹਨੂੰ ਦਿੱਤੀ ਹੈ, ਅੱਛੀ ਲੱਗੀ। ਉਸ ਤੋਂ ਬਾਅਦ ਗੱਲ ਕਰਦੇ ਹੈਗੇ ਸਿਸਟਮ ਵੱਲ, ਤੇ ਸਿਸਟਮ ਵੱਲ ਚੱਲਦੇ ਆ। ਤੇ ਯਾਰ ਤੁਹਾਨੂੰ ਸਭ ਤੋਂ ਪਹਿਲਾਂ 2 ਪਾਈਨੀਅਰ ਦੇ ਫਰੰਟ ਸਾਈਡ ਤੇ ਬੂਫਰ ਦਿਖ ਰਹੇ ਨੇ, 4 ਓਵਲ ਦਿਖ ਰਹੇ ਨੇ। ਥੋੜਾ ਜਿਹਾ ਉੱਤੇ ਚੱਲੀਏ ਤੇ ਡਾਊਨ ਸੀਲਿੰਗ ਜਿਹਦੇ ਵੀ ਲਾਈਟਾਂ ਲੂਟਾਂ ਜਲਦੀ ਨਾਲ। ਬਹੁਤ ਲੋਕ ਯਾਰ ਨਾਰਮਲ ਟੱਚ ਲਗਵਾਉਂਦੇ ਨੇ, ਅੱਜ ਕੱਲ੍ਹ ਐਂਡਰੋਇਡ ਆ ਗਈ ਉਹ, ਲੇਕਿਨ ਭਰਾ ਨੇ ਕੰਪਰੋਮਾਈਜ਼ ਉਹਦੇ ਵਿੱਚ ਬਿਲਕੁਲ ਨਹੀਂ ਕੀਤਾ। ਭਰਾ ਨੇ ਲਗਾਇਆ ਉਹਦੇ ਵਿੱਚ ਮਹਿੰਗਾ ਸਟੀਰੀਓ ਪਾਈਨੀਅਰ, ਤੇ ਇਹਦੇ ਨਾਲ ਆਊਟਪੁੱਟ ਦਾ ਤਾਂ ਮਜ਼ਾ ਹੀ ਆ ਗਿਆ ਹੋਣਾ, ਹਨਾ। ਤੇ ਦੇਖ ਸਕਦੇ ਹੋ ਤੁਸੀਂ ਪਾਈਨੀਅਰ ਦਾ ਟੱਚ ਮਾਡਲ ਹੈਗਾ ਜੇ ਡਬਲ ਡੀ ਦੇ ਵਿੱਚ। ਤੇ ਉਸ ਤੋਂ ਬਾਅਦ ਭਰਾ ਨੇ ਫਰੰਟ ਸਾਈਡ ਤੇ ਲਗਾ ਰੱਖੀ ਹੈ ਇੱਕ LED ਸਕਰੀਨ, ਜਿਹਦੇ ਵਿੱਚ ਭਰਾ ਦੇ ਪਿੰਡ ਦੀ ਭਰਾ ਦੇ ਆਪਣੀ ਬੈਚਿੰਗ ਚੱਲਦੀ ਪਈ ਆ, ਹਨਾ। ਤੇ ਉਸ ਤੋਂ ਬਾਅਦ ਯਾਰ ਵਿੱਚ ਭਾਈ ਨੇ ਕੈਨੇਡਾ ਦਾ ਲੋਗੋ ਦਿੱਤਾ। ਤੇ ਭਾਈ ਕੋਲੋਂ ਨਾ ਇਹਦਾ ਖਰਚਾ ਪੁੱਛਦੇ ਗਿਆ ਕਿ ਡਾਊਨ ਸੀਲਿੰਗ ਦਾ ਖਰਚਾ ਕਿੰਨਾ ਬੈਠਾ ਵਿਦ ਛਤਰੀ ਫਾਈਬਰ ਦੇ ਨਾਲ। ਸਾਰਾ ਸਿਸਟਮ ਦਾ ਬੈਠਾ ਜੀ 20 ਲੱਖ ਰੁਪਏ। ਮਤਲਬ ਸਾਰੇ ਸਿਸਟਮ ਸਮੇਤ ਸਾਰਾ ਇੱਕ ਜਿਹੜਾ ਇੱਕ ਗਿਲਾ ਕਾਰ ਵੜੀਆਂ ਨੇ ਕੀਤਾ ਕੰਮ ਆਪਣਾ, ਤੇ ਇਹ ਸਾਰਾ ਕੰਮ ਉਹਨੇ ਕਰਕੇ 1.5 ਲੱਖ ਰੁਪਏ ਲਿੱਤਾ ਵਿਦ ਛਤਰੀ ਵਿਦ ਉੱਤੇ ਦੀ ਫਾਈਬਰ ਸਮੇਤ। ਵਿੱਚ ਹੀ ਲਾਈਟ ਮੋਡਲੀ, ਵਿੱਚ ਲਾਈਟ ਇਹ ਵੀ ਵਿੱਚ ਸਕਰੀਨ ਵੀ, ਸਾਰਾ ਕੁਝ ਵਿੱਚ ਹੀ, ਸਾਰਾ 1.5 ਲੱਖ ਦੇ ਵਿੱਚ। ਤੇ ਗਾਇਸ ਪ੍ਰਾਈਸਿੰਗ ਲੱਗੀ ਹੈ ਸਾਰਾ 1.5 ਲੱਖ ਰੁਪਏ ਟੋਟਲ, ਸਾਊਂਡ ਤੋਂ ਲੈ ਕੇ ਛਤਰੀ ਤੋਂ ਲੈ ਕੇ ਆਪਾਂ ਗੱਲ ਕਰੀਏ ਇੱਕ ਲਾਈਟ ਤੱਕ ਦੀ 1.5 ਲੱਖ ਰੁਪਏ ਕਾਸਟ। ਹਾਂਜੀ। ਤੇ ਆਪਾਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾਵਾਂਗੇ ਕਿ ਇਹ ਟਰੈਕਟਰ ਦੇ ਵਿੱਚ ਯਾਰ ਪਿਛਲੀ ਮੈਸੀ ਹੈਗਾ ਹਨਾ, ਇਹਦੇ ਵਿੱਚ ਲਾਈਟਾਂ ਦੂਜੀਆਂ ਆਉਂਦੀਆਂ ਸੀ। ਹਾਂਜੀ ਦੂਸਰੀਆਂ ਨੇ। ਤੇ ਭਰਾ ਮੈਂ ਇਹਨੇ ਕਸਟਮ ਕਰਕੇ ਇਹ ਲਾਈਟਾਂ ਲਗਵਾਈਆਂ, ਤੇ ਦੇਖ ਸਕਦੇ ਹੋ ਇਹਦੀ ਫਿਟਮੈਂਟ ਲੈਣੀ ਥੋੜੀ ਜਿਹੀ ਔਖੀ ਹੁੰਦੀ ਹੈ ਮੈਸੀ ਲਈ, ਹਾਂਜੀ ਹਾਂਜੀ ਹਨਾ। ਤੇ ਭਰਾ ਮੈਨੇ ਸੋਹਣਾ ਕੰਮ ਕੀਤਾ ਇਹ ਚੀਜ਼। ਬਾਕੀ ਅਗਰ ਗੱਲ ਕਰੀਏ ਐਂਪ ਦੇ ਪਿੱਛੇ, ਐਂਪ ਦੀ ਜੋ ਲੁੱਕ ਆ ਰਹੀ ਹੈ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ, ਕਿਉਂਕਿ ਉਹਨੂੰ ਪਲੇਸਮੈਂਟ ਦੇਣ ਲਈ ਸਪੈਸ਼ਲ ਬਾਕਸ ਬਣਾਇਆ ਗਿਆ, ਵਿੱਚ ਕਾਂ ਵਾਲਾ ਕਾਰਪੇਟ ਲਗਵਾ ਕੇ ਭਰਾ ਮੇਰੇ ਉੱਤੇ ਐਂਪ ਕਸਵਾਏ ਨੇ। ਇੱਕ 2 ਚੈਨਲ ਆ ਹਨਾ, ਤੇ 2 ਮੋਨੋ ਇੱਥੇ, ਇੱਕ ਮੋਨੋ ਥੱਲੇ, ਜਿਹੜੇ ਇੱਕ ਥੱਲੇ ਹਨਾ, ਹਾਂਜੀ ਹਾਂਜੀ ਟੋਟਲ 3 ਮੋਨੋ ਤੇ ਇੱਕ 2 ਚੈਨਲ। ਇੱਕ 2 ਜਨਮ ਜੀ ਇਹ ਲੱਗਾ ਜਿਹਨਾਂ ਦੇ ਉੱਤੇ 2 ਚੈਨਲ ਦੇ ਉੱਤੇ ਚੱਲ ਰਹੇ ਨੇ 4 ਸਪੀਕਰ, ਤੇ ਨਾਲ 3 ਮੋਨੋ ਦੇ ਉੱਤੇ ਚੱਲ ਰਹੇ ਨੇ 6 ਬੂਫਰ। ਤੇ ਇਹਦੇ ਵਿੱਚ ਬੂਫਰ ਥੱਲੇ ਦਿਖਾ ਦਿੰਦੇ ਆ ਤੁਹਾਨੂੰ, ਦੇਖ ਸਕਦੇ ਹੈਗੇ ਹੋ ਭਰਾ ਮੈਨੇ ਥੱਲੇ ਐਲਪਾਈਨ ਦੇ 2 ਬੂਫਰ ਲਾਏ ਨੇ, ਤੇ ਨਾਲ ਇੱਥੇ ਵੀ ਜੇ ਉਹਦੇ ਲੱਗੇ ਪਾਈਨੀਅਰ ਡਬਲ ਕੋਇਲ, ਤੇ ਦੇਖ ਸਕਦੇ ਹੈਗੇ ਹੋ ਤੁਸੀਂ। ਉਸ ਤੋਂ ਬਾਅਦ ਯਾਰ ਮੋਬਾਈਲ ਆਡੀਓ ਦੇ 2 ਮੋਨੋ ਸੀਗੇ ਜਿੱਦਾਂ ਕਿ ਤੁਹਾਨੂੰ ਦੱਸਿਆ, ਤੇ ਇੱਕ ਮੋਨੋ ਫਰੰਟ ਸਾਈਡ ਤੇ ਫਿੱਟ ਕੀਤਾ ਗਿਆ। ਆਓ ਤੁਹਾਨੂੰ ਉਹ ਵੀ ਦਿਖਾਉਂਦੇ ਹੈਗੇ ਆ। ਤੇ ਇਧਰੋਂ ਦੀ ਤੁਹਾਨੂੰ ਜਜਮੈਂਟ ਹੋ ਰਹੀ ਹੋਗੀ, ਇਹ ਲੱਗਾ ਸਾਊਂਡ ਬੈਰੀਅਰ ਦਾ, ਦੇਖ ਸਕਦੇ ਹੈਗੇ ਤੁਸੀਂ। ਤੇ ਭਰਾ ਮੇਰੇ ਨਾਲ ਹੈ। ਤੇ ਭਾਈ ਯਾਰ ਕਿੰਨੇ ਕੁ ਦੇਰ ਦੇ ਵਿੱਚ ਸਾਰਾ ਕੰਮ ਹੋ ਗਿਆ? ਇਹਨੂੰ ਲੱਗੇਗੀ 15 ਕੁ ਦਿਨ ਲੱਗ ਜਾਂਦੇ ਆ, ਕਿਉਂਕਿ ਜਦੋਂ ਗਾਈਜ਼ ਅਗਰ ਆਪਾਂ ਗੱਲ ਕਰਦੇ ਛਤਰੀ ਦੇ ਡਾਊਨ ਸੈਲਿੰਗ ਦਾ ਕੰਮ ਹੋਣਾ, ਉਹਨੂੰ ਤਾਂ ਟਾਈਮ ਲੱਗਣਾ। ਤੇ ਭਰਾ ਮੈਨੇ ਇੱਕ ਚੀਜ਼ ਹੋਰ ਬਹੁਤ ਸੋਹਣੀ ਕੀਤੀ, ਮੈਂ ਕਹਾਂਗਾ ਇੱਕ ਵਾਰ ਗਗਨਵੀਰ ਨੂੰ ਬੈਕ ਸਾਈਡ ਆਏਗਾ ਮੇਰੇ ਨਾਲ, ਤੇ ਤੁਸੀਂ ਵੇਖ ਸਕਦੇ ਹੈਗੇ ਗੱਡੀਆਂ ਦੇ ਵਿੱਚ ਜਿਹੜੀ ਫੈਕਟਰ ਲਾਈਟਾਂ ਲੱਗਦੀਆਂ ਭਰਾ ਮੈਨੇ ਛਤਰੀ ਤੇ ਉਹ ਵੀ ਲਗਵਾਈਆਂ, ਤੇ ਲੁੱਕ ਜੋ ਕਿ ਆ ਰਹੀ ਹੈ ਜ਼ਬਰਦਸਤ। ਤੇ ਦੇਖ ਸਕਦੇ ਹੋ ਸਟਿਕਰਿੰਗ ਸਭ ਕੁਝ ਕਰਕੇ, ਇੱਕ ਵੀ ਤਾਰ ਤੁਹਾਨੂੰ ਇਹ 'ਚ ਦੇਖਣ ਨੂੰ ਨਹੀਂ ਮਿਲਣ ਵਾਲੀ, ਸਾਰੀ ਕਵਰਿੰਗ ਕੀਤੀ ਹੋਈ ਹੈ ਟੋਟਲ। ਬਹੁਤ ਅੱਛਾ ਕੰਮ ਲੱਗਾ। ਤੇ ਸੁਣਦੇ ਹੁਣ ਆਪਾਂ NCS ਦਾ 뮤직, ਤੇ ਪੰਜਾਬੀ ਗਾਣਾ ਸੁਣਨੇ ਤੁਸੀਂ ਜਾ ਸਕਦੇ ਹੋ ਸਾਡੇ ਇੰਸਟਾਗ੍ਰਾਮ ID ਤੇ modified_club 2020 ਤੇ ਜਾ ਕੇ, ਉੱਥੇ ਜਾ ਕੇ ਤੁਸੀਂ ਸੁਣੋ, ਕਮੈਂਟ ਕਰੋ, ਟਰੈਕਟਰ ਦੇ ਪਿਕਸ ਵੇਖੋ, ਤੇ ਇੱਥੇ ਸੁਣੋ ਤੁਸੀਂ ਹੁਣ NCS ਦਾ 뮤직। ਬਹੁਤ ਹੀ ਜ਼ਿਆਦਾ ਮਜ਼ੇਦਾਰ 뮤직, ਕਿਉਂਕਿ ਬੇਸ ਬਹੁਤ ਜ਼ਿਆਦਾ ਅੱਛੀ ਸੀ, ਮਤਲਬ ਕੋਈ ਫਟਰ ਜਿੱਦਾਂ ਆਵਾਜ਼ਾਂ ਆਉਂਦੀਆਂ ਕਿ ਹਾਂ ਲੋਡ ਬਿਲਕੁਲ ਐਕੂਰੇਟ ਡਿਵਾਈਡ ਕੀਤਾ ਗਿਆ, ਮਜ਼ੇਦਾਰ ਲੱਗਿਆ ਵੀਰੇ। ਟੋਟਲ ਆਪਣਾ ਸਾਊਂਡ ਤੇ ਛਤਰੀ ਸਮੇਤ ਦੁਬਾਰਾ ਰਿਪੀਟ ਕਰ ਰਿਹਾ ਵੀਰੇ, 1.5 ਲੱਖ ਦੇ ਵਿੱਚ ਸਾਰਾ ਕੰਮ ਹੋਇਆ ਹੈ ਨਾ, 1.5 ਲੱਖ ਦੇ ਵਿੱਚ। ਅਗਰ ਮੈਂ ਟੋਟਲ ਟਰੈਕਟਰ ਦੀ ਕਾਸਟ ਪੁੱਛਾਂ ਕਿੰਨੇ ਕੁ ਪੈਸੇ ਆਪਣੇ ਲੱਗ ਗਏ? ਕਦੀ ਗਿਣਤੀ ਨਹੀਂ ਕੀਤੀ, ਅਪਰੋਕਸ 2 ਦੇ ਤਾਂ ਅੰਦਰ ਤਿਆਰ ਹੋ ਹੀ ਗਿਆ ਹੋਣਾ, ਹਨਾ। ਕਿਉਂਕਿ ਆਪਾਂ ਅਗਰ ਗੱਲ ਕਰਦੇ 33 ਤੇ 38000 ਦੇ ਤੁਸੀਂ ਦੱਸਿਆ ਹੀ ਟਾਇਰ, ਛੋਟੇ ਖਰਚੇ ਜਿਹੜੇ ਅੱਗੇ ਬੰਪਰ ਇਹ ਸਭ ਕਰਾਉਣ ਦੇ ਉੱਤੇ ਜੋ ਆਏ, ਮੇਰੇ ਅਕੋਰਡਿੰਗਲੀ 2 ਲੱਖ ਦੇ ਅੰਦਰ ਸਾਰਾ ਕੰਮ ਗਾਈਜ਼ ਹੋ ਗਿਆ ਹੋਣਾ।
ਤੇ ਐਸੀ ਸਾਰੀ ਅਪਡੇਟ ਟਰੈਕਟਰ ਉੱਤੇ। ਬਾਕੀ ਪੰਜਾਬੀ ਗਾਣਾ ਤੁਸੀਂ ਸੁਣਨ ਲਈ ਜਾ ਸਕਦੇ ਸਾਡੇ ਇੰਸਟਾਗ੍ਰam ਆਈਡੀ ਤੇ modified_club 2020 ਤੇ ਤੁਹਾਨੂੰ ਥੱਲੇ ਫਲੈਸ਼ ਹੁੰਦੀ ਦਿਖ ਵੀ ਰਿਹਾ ਹੋਵੇਗਾ, ਜਾ ਕੇ ਤੁਸੀਂ ਕਰ ਸਕਦੇ ਹੋ ਫੋਲੋ, ਤੇ ਨਾਲ ਪੰਜਾਬੀ ਗਾਣਾ ਸੁਣਿਓ, ਨਾਲ ਫੋਟੋਜ਼ ਵੇਖਿਓ ਤੇ ਹੋਰ ਗੱਡੀਆਂ ਦੀ ਵੀ ਪਿਕਸ ਤੇ ਫੋਟੋਜ਼ ਉੱਥੇ ਤੁਹਾਨੂੰ ਵੇਖਣ ਨੂੰ ਮਿਲਣ ਵਾਲੀਆਂ। ਮਿਲਦੇ ਆਪਾਂ ਇਹੋ ਜਿਹੀਆਂ ਹੋਰ ਮਜ਼ੇਦਾਰ ਵੀਡੀਓਜ਼ ਲੈ ਕੇ। ਥੈਂਕਸ ਫॉर ਵਾਚਿੰਗ।